हेलो स्टूडेंट्स, पिछले लेक्चर दे विच आपां अपना सैकेंड चैप्टर जिहड़ा सी माइक्रो ऑर्गेनिज्म एंड वायरसिस नूं कंप्लीट कर रहे सी। आपां एनसीईआरटी नूं लाइन टू लाइन पढ़िया। अज आपां इस चैप्टर दे क्वेश्चन एंड आंसर देखांगे कि क्वेश्चन आंसर की ने, नाल आपां बैक ग्रामर फिलअप्स भी करांगे, ट्रू फॉल्स एम सी क्यू होए तो वह भी करांगे एनसीईआरटी दे अकॉर्डिंग। ओके, तो सब तो पहला आपां शुरू करते हैं फिलअप्स तो। सब तो पहली जिहड़ी फिलअप है तुहाडी एनसीईआरटी दे अकॉर्डिंग ही आपां करांगे सारा कुछ। सब तो पहला है माइक्रो ऑर्गेनिज्म। तुसीं स्क्रीनशॉट लैके लिख भी सकते हो इहनूं आपदी बुक ते। ओके, माइक्रो ऑर्गेनिज्म कैन बी सीन विद दी हैल्प ऑफ, आपां नूं पता है कि माइक्रो ऑर्गेनिज्म किस तरह देखे जा सकते हैं विद दी हैल्प ऑफ माइक्रोस्कोप। ठीक है, सैकंड ब्लू ग्रीन एलगी फिक्स डैश डायरैक्टली फ्रॉम एयर टू इनहैंस फर्टिलिटी ऑफ द सॉयल। आपां नूं पता है कि जिहड़ी ब्लू ग्रीन एलगी आ उह नाइट्रोजन नूं फिक्स कर दी, क्योंकि प्लांट्स दे कोल एबिलिटी नहीं हुंदी है नाइट्रोजन नूं फिक्स करन दी। थर्ड ऑप्शन, थर्ड जिहड़े हैगे अलकोहल इज़ प्रोड्यूस्ड विद दी हैल्प ऑफ, ऑप्शन जिहड़ी हैगी इहदा आंसर है वह है ईस्ट, ईस्ट YEAST। नैक्सट है कोलरा इज़ कॉज्ड बाय, कोलरा विब्रियो कॉलरी नाँ दे बैक्टीरिया तो हुंदा। ठीक है, ए सी अप तुहाडे जिहड़े एन सी आर टी दे अकॉर्डिंग दिते हुए फिलअप्स, तुसीं स्क्रीनशॉट लै के इहनूं लिख सकदे हो आपदी बुक ते। ओके, नैक्सट हुण आपां देखदे हां टिक द करैक्ट आंसर। क्वेश्चन सैकेंड पार्ट हैगा, इह क्वेश्चन सैकेंड है, इहदे च लिखिया होया टिक द करैक्ट आंसर। तुसीं तुहानूं दित्तियां होईआं ने ऑप्शनस, तुसीं उहदे विच्चों कोई करैक्ट जिहड़ी हैगी ऑप्शन नूं चूज़ करना है। ओके, ईस्ट इज़ यूज्ड इन द प्रोडक्शन ऑफ, हुण ईस्ट किस चीज़ की प्रोडक्शन यूज़ की जाती है, ऑलरेडी तुहानूं पता ईस्ट जिहड़ी हैगी है शूगर की, ईस्ट है जिहड़ी वो किस चीज़ की प्रोडक्शन च हैल्प की यूज़ होंगी हैगी। फर्स्ट इज़ शूगर एंड सैकेंड इज़ अलकोहल। तो तुम्हें पता ही है कि शूगर की तो किमें ईस्ट शूगर की हैल्प दे, शूगर तो किस तरह ईस्ट काम लवेगी। ठीक है, तो ईस्ट जी है अलकोहल प्रोड्यूस करती है, शूगर का कोई रोल नहीं है ईस्ट नाल। ओके, सैकेंड नैक्सट हैगा अपने को हाइड्रो, नैक्सट अपने को इन्हों चो अपने चार ऑप्शन दिखाई हुई सी, तो इन्हें जी करैक्ट ऑप्शन आप चुनी है वो है अल्कोहल। अंडरस्टैंड, नैक्सट जिहड़ी दिती हुई है अपने कोले पार्ट बी द फॉलोइंग इज़ एन एंटीबायोटिक, इन्हां चों कि एंटीबायोटिक है सोडियम बाइकार्बोनेट, स्ट्रेप्टोमाइसिन, अल्कोहल और ईस्ट। ईस्ट एक ऑर्गेनिज्म है, ये एंटीबायोटिक की तरह एक्ट नहीं करती, अल्कोहल भी नहीं करती, सोडियम बाइकार्बोनेट भी नहीं करती। तो इनकी करैक्ट जी ऑप्शन है आंसर है वो है स्ट्रेप्टोमाइसिन। ठीक है, ये एंटीबायोटिक के तौर पर यूज़ करते हैं। नैक्सट इज़ कैरियर ऑफ मलेरिया कॉजिंग प्रोटोजोआ, मलेरियन द मलेरिया कॉज करने वाला जो कैरियर है वह कहड़ा। ठीक है, एक मलेरिया किदे करके हुंदा, प्रोटोजोआ करके हुंदा। ठीक है, जिहनूं आपां प्लाज़मोडियम कह दिंदे आ, ते इहदा कैरियर कौन हुंदा हैगा आपां नूं पता फीमेल एनोफिलीस मॉस्किटो। तो करैक्ट आंसर है फर्स्ट। ठीक है, कॉकरोच भी नहीं इहदा कैरियर, हाउस फ्लाई भी नहीं कैरियर, एंड बटरफ्लाई भी इसकी कैरियर नहीं है। नैक्सट हैगा द मोस्ट कॉमन कैरियर ऑफ कम्यूनीकेबल डिजीज़, कम्यूनीकेबल डिजीज़ तो आपां देखिया सी कि इमेज दे विच जिहदे च हैंड बनिया होया सी, ते हैंड दे उत्ते की होए सी बहुत सारे जर्म्स लगे हुए सीगे। ठीक है, एक आपां होर इमेज देखी सी जिहदे च आपां फ्लाई देखी सी, हाउस फ्लाई, जिहदे ते बहुत सारे जर्म्स लगे हुए सी। इहदा मतलब की है कि हाउस फ्लाई जिहड़ी हैगी उह मेन कैरियर हैगी बहुत सारे कम्यूनीकेबल डिजीज़ की। आंट भी नहीं हैगी इहदी सही जिहड़ी हैगी ऑप्शन हाउस फ्लाई, ड्रैगन भी नहीं हैगी इहदी ऑप्शन, ते नाइस स्पाइडर। नैक्सट इज़ द ब्रैड और इडली डो राइजिज बिकॉज ऑफ, ब्रैड तो जिहड़ा इडली का डो उहदा राइजिज क्यों हो जाता आपां नूं पता है, क्योंकि अंदर ईस्ट हुंदी है ते कार्बन डाइऑक्साइड प्रोड्यूस करती है। तो करैक्ट ऑप्शन है इहदी सी, ग्रोइंग ग्रोथ ऑफ ईस्ट सैल्स। ना इहदी ऑप्शन है हीट, ना ही ग्राइंडिंग, तो ना ही है इहदी ऑप्शन नीडिंग। नैक्सट आंदा हैगा द प्रोसैस ऑफ कन्वर्जन ऑफ शूगर इन टू अलकोहल, इहनूं आपां की कहने, यस थर्ड ऑप्शन इज़ करैक्ट, दैट इज़ फरमेंटेशन। फरमेंटेशन का मतलब की हुंदा कि शूगर नूं अलकोहल च कन्वर्ट करना, मे बेसिकली शूगर नूं अलकोहल च कन्वर्ट करने लई आपां ईस्ट दी यूज़, ईस्ट नूं यूज़ करदे हां। तो इहदे विच नाइट्रोजन फिक्सेशन गलत आंसर है, मोल्डिंग भी नहीं हैगा, तो इनफेक्शन भी, तो करैक्शन अपनी आप जी अपनी करैक्ट ऑप्शन है वह हैगी है फरमेंटेशन। नैक्सट आती है मैच द कॉलम्स, तुहानूं एनसीईआरटी दे विच बहुत सारे कॉलम वन ते कॉलम टू ਦਿੱਤਾ ਹੋਇਆ ਉਹਨੂੰ ਆਪਾਂ ਮੈਚ ਕਰਨਾ। ਓਕੇ, ਤਾਂ ਪਹਿਲਾਂ ਆਪਾਂ ਦੇਖਦੇ ਹਾਂ ਪਹਿਲੇ ਦੀ ਜਿਹੜੀ ਸਹੀ ਆਪਸ਼ਨ ਹੈ ਉਹ ਹੈਗੀ ਆ ਬੈਕਟੀਰੀਆ। ਬੈਕਟੀਰੀਆ ਕਿਹੜਾ ਹੈਗਾ, ਆਪਸ਼ਨ ਈ ਕੋਜ਼ਿੰਗ ਕੋਲਰਾ। ਠੀਕ ਹੈ, ਇਹਨੂੰ ਤੁਸੀਂ ਨਾਲ ਨਾਲ ਲਿਖ ਵੀ ਸਕਦੇ ਹੋ ਐਨ ਸੀ ਆਰ ਟੀ ਦੇ ਵਿੱਚ। ਨੈਕਸਟ ਜਿਹੜਾ ਹੈ ਸੈਕਿੰਡ ਪਾਰਟ,
ਨੈਕਸਟ ਜਿਹੜਾ ਸੈਕਿੰਡ ਪਾਰਟ ਹੈ ਇਹਦਾ ਸਕਰੀਨਸ਼ੋਟ ਲੈ ਸਕਦੇ ਹੋ ਤੁਸੀਂ, ਇਹਦਾ ਸੈਕਿੰਡ ਪਾਰਟ ਹੈ ਰਾਈਜ਼ੋਬੀਅਮ, ਰਾਈਜ਼ੋਬੀਅਮ ਦਾ ਏ ਪਾਰਟ ਸਹੀ ਆ ਜਿਹਦਾ ਜਿੱਥੇ ਲਿਖਿਆ ਹੋਇਆ ਫਿਕਸਿੰਗ ਨਾਈਟ੍ਰੋਜਨ। ਰਾਈਜ਼ੋਬੀਅਮ ਆਪਾਂ ਨੂੰ ਪਤਾ ਰੂਟ ਨਡਿਊਲਸ ਦੇ ਵਿੱਚ ਰਹਿੰਦਾ, ਲੈਗਿਊਮਿਨਸ ਪਲਾਂਟਸ ਦੇ ਵਿੱਚ, ਅਤੇ ਉਹਨਾਂ ਰੂਟ ਨਡਿਊਲਸ ਦੇ ਵਿੱਚ ਇਹਨੇ ਕੀ ਕਰਨਾ ਹੁੰਦਾ, ਨਾਈਟ੍ਰੋਜਨ ਨੂੰ ਫਿਕਸ ਕਰਨਾ ਹੁੰਦਾ। ਥਰਡ ਜਿਹੜੀ ਥਰਡ ਹੈ ਲੈਕਟੋਬੈਸੀਲਸ, ਆਪਾਂ ਨੂੰ ਪਤਾ ਕਿ ਲੈਕਟੋਬੈਸੀਲਸ ਕਰਡ ਦੇ ਵਿੱਚ ਪਾਇਆ ਜਾਂਦਾ ਅਤੇ ਕਰਡ ਨੂੰ ਪ੍ਰੋਡਿਊਸ ਕਰਨ 'ਚ ਵੀ ਹੈਲਪ ਕਰਦਾ ਹੈਗਾ, ਅਤੇ ਇਹਦੀ ਕਰੈਕਟ ਆਪਸ਼ਨ ਹੈਗੀ ਬੀ, ਸੈਟਿੰਗ ਆਫ ਕਰਡ। ਫੋਰਥ ਹੈਗਾ ਈਸਟ, ਈਸਟ ਜਿਹੜੀ ਹੈਗੀ ਆ ਬੇਕਿੰਗ ਆਫ ਬ੍ਰੈਡ, ਬ੍ਰੈਡ ਨੂੰ ਬੇਕ ਕਰਨ ਲਈ ਯੂਜ਼ ਕੀਤੀ ਜਾਂਦੀ ਹੈ। ਫਿਫਥ ਆਪਸ਼ਨ ਹੈਗੀ ਆ ਪ੍ਰੋਟੋਜ਼ੋਆ, ਪ੍ਰੋਟੋਜ਼ੋਆ ਦਾ ਸਹੀ ਜਿਹੜਾ ਆਂਸਰ ਹੈ ਆਪਸ਼ਨ ਹੈ ਡੀ ਆ, ਜਿਹੜਾ ਕੀ ਕੋਜ਼ ਕਰਦਾ ਹੈ ਮਲੇਰੀਆ, ਕੋਜ਼ਿੰਗ ਮਲੇਰੀਆ। ਨੈਕਸਟ ਜਿਹੜੀ ਸਿਕਸਥ ਆਪਸ਼ਨ ਆ ਵਾਇਰਸ, ਵਾਇਰਸ ਐਫ ਇਹਦਾ ਸਹੀ ਆਂਸਰ ਆ ਜਿਹਦੇ 'ਤੇ ਲਿਖਿਆ ਹੋਇਆ ਕੋਜ਼ਿੰਗ ਏਡਸ, ਕਿਉਂਕਿ ਵਾਇਰਸ ਜਿਹੜਾ ਹੁੰਦਾ ਏਡਸ, ਏਡਸ ਜਿਹੜਾ ਹੁੰਦਾ ਵਾਇਰਸ ਦੇ ਕਰਕੇ ਹੁੰਦਾ, ਐਚ ਆਈ ਵੀ, ਹਿਊਮਨ ਇਮਿਊਨੋ ਡੈਫੀਸ਼ੈਂਸੀ ਵਾਇਰਸ। ਓਕੇ, ਨੈਕਸਟ ਹੁਣ ਆਪਣੇ ਕੋਲ ਕੁਝ ਕੁਸ਼ਚਨ ਐਂਡ ਆਂਸਰ ਨੇ, ਆਪਾਂ ਕਰਦੇ ਹਾਂ। ਕੈਨ ਮਾਈਕਰੋ ਆਰਗਨਿਜ਼ਮ ਬੀ ਸੀਨ ਵਿਦ ਦ ਨੇਕਿਡ ਆਈ? ਇਫ ਨੋਟ, ਹਾਊ ਕੈਨ ਦੇ ਬੀ ਸੀਨ? ਜੇ ਮਾਈਕਰੋ ਆਰਗਨਿਜ਼ਮ ਨਹੀਂ ਦੇਖੇ ਜਾ ਸਕਦੇ ਨੇਕਿਡ ਆਈ ਦੇ ਨਾਲ, ਤਾਂ ਉਹ ਕਿਸ ਤਰ੍ਹਾਂ ਦੇਖੇ ਜਾ ਸਕਦੇ ਨੇ? ਓਬਵੀਅਸ ਜੀ ਗੱਲ ਆ ਕਿ ਜੇ ਆਪਾਂ ਨੇਕਿਡ ਆਈ ਦੇ ਨਾਲ ਨਹੀਂ ਦੇਖ ਸਕਦੇ, ਇਹਦਾ ਮਤਲਬ ਬਹੁਤ ਹੀ ਜ਼ਿਆਦਾ ਛੋਟੇ ਸਾਈਜ਼ ਦੇ ਨੇ, ਅਤੇ ਸਿਰਫ ਆਪਾਂ ਉਹਨਾਂ ਨੂੰ ਮਾਈਕਰੋਸਕੋਪ ਦੀ ਹੈਲਪ ਦੇ ਨਾਲ ਨਹੀਂ ਦੇਖ ਸਕਦੇ ਹਾਂ। ਮਾਈਕਰੋ ਆਰਗਨਿਜ਼ਮਸ ਆਰ ਟੂ ਸਮਾਲ ਟੂ ਬੀ ਸੀਨ ਥਰੂ ਨੇਕਿਡ ਆਈ। ਮਾਈਕਰੋ ਆਰਗਨਿਜ਼ਮ ਬਹੁਤ ਛੋਟੇ ਹੁੰਦੇ ਆ ਕਿ ਆਪਾਂ ਨੂੰ ਨੇਕਿਡ ਆਈ ਦੇ ਨਾਲ ਨਹੀਂ ਦੇਖ ਸਕਦੇ। ਦੇ ਕੈਨ ਬੀ ਸੀਨ ਵਿਦ ਦੀ ਹੈਲਪ ਆਫ ਆ ਮੈਗਨੀਫਾਈ ਗਲਾਸ ਔਰ ਆ ਮਾਈਕਰੋਸਕੋਪ। ਇਹਨਾਂ ਨੂੰ ਆਪਾਂ ਮੈਗਨੀਫਾਈਂਗ ਗਲਾਸ ਜਾਂ ਮਾਈਕਰੋਸਕੋਪ ਦੇ ਨਾਲ ਹੀ ਦੇਖ ਸਕਦੇ ਹਾਂ। ਓਕੇ, ਫੋਰ ਇਗਜ਼ੈਂਪਲ, ਫੰਗਸ ਦੈਟ ਗਰੋ ਔਨ ਬ੍ਰੈਡ ਇਜ਼ ਸੋ ਸਮਾਲ ਦੈਟ ਇਟ ਕੈਨ ਬੀ ਸੀਨ ਓਨਲੀ ਵਿਦ ਦ ਹੈਲਪ ਆਫ ਮੈਗਨੀਫਾਈ ਗਲਾਸ ਔਰ ਮਾਈਕਰੋਸਕੋਪ। ਇੱਥੇ ਲਿਖਿਆ ਹੋਇਆ ਕਿ ਜਿਹੜੀ ਫੰਗਸ ਹੈ ਬ੍ਰੈਡ 'ਤੇ ਗਰੋ ਕਰਦੀ ਇੰਨੀ ਛੋਟੀ ਹੁੰਦੀ ਹੈ ਕਿ ਸਿਰਫ ਆਪਾਂ ਉਹਨੂੰ ਮੈਗਨੀਫਾਈ ਗਲਾਸ ਦੇ ਨਾਲ ਹੀ ਜਾਂ ਮਾਈਕਰੋਸਕੋਪ ਦੇ ਨਾਲ ਹੀ ਦੇਖ ਸਕਦੇ ਹਾਂ। ਠੀਕ ਹੈ, ਨੈਕਸਟ ਕੁਸ਼ਚਨ ਆਪਣੇ ਕੋਲ ਫਿਫਥ, ਵਟ ਆਰ ਦ ਮੇਜਰ ਗਰੁੱਪਸ ਆਫ ਮਾਈਕਰੋ ਆਰਗਨਿਜ਼ਮ? ਕਿਹੜੇ ਕਿਹੜੇ ਗਰੁੱਪਸ ਨੇ ਆਪਾਂ ਨੂੰ ਪਤਾ, ਆਪਾਂ ਆਲਰੇਡੀ ਪੜ੍ਹ ਚੁੱਕੇ ਹਾਂ, ਬੈਕਟੀਰੀਆ, ਫੰਜਾਈ, ਪ੍ਰੋਟੋਜ਼ੋਆ, ਵਾਇਰਸ ਐਂਡ ਐਲਗੀ। ਸਿਰਫ ਆਪਾਂ ਮਾਈਕਰੋਸਕੋਪ ਦੇ ਅੰਡਰ ਹੀ ਦੇਖ ਸਕਦੇ ਹਾਂ। ਠੀਕ ਹੈ, ਦੇਰ ਆਰ, ਤਾਂ ਆਪਾਂ ਆਂਸਰ ਦੇ ਵਿੱਚ ਲਿਖਾਂਗੇ ਦੇਰ ਆਰ ਫਾਈਵ ਮੇਜਰ ਗਰੁੱਪਸ ਆਫ ਮਾਈਕਰੋ ਆਰਗਨਿਜ਼ਮ। ਫਾਈਵ ਕਿਹੜੇ ਕਿਹੜੇ ਨੇ? ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਬੈਕਟੀਰੀਆ ਬਾਰੇ। ਬੈਕਟੀਰੀਆ ਦੇ ਆਰ ਸਿੰਗਲ ਸੈਲਡ ਡਿਜ਼ੀਜ਼ ਕੋਜ਼ਿੰਗ ਮਾਈਕਰੋ ਆਰਗਨਿਜ਼ਮ। ਇਹ ਸਿੰਗਲ ਸੈਲ ਡਿਜ਼ੀਜ਼ ਕੋਜ਼ ਕਰਨ ਵਾਲੇ ਮਾਈਕਰੋਬਸ ਹੁੰਦੇ ਨੇ। ਦੇ ਕੈਨ ਬੀ ਸਪਾਇਰਲ ਔਰ ਰੋਡ ਸ਼ੇਪ। ਇਹ ਸਪਾਇਰਲ ਸ਼ੇਪ ਹੋ ਸਕਦੇ ਨੇ ਜਾਂ ਰੋਡ ਸ਼ੇਪ ਹੋ ਸਕਦੇ ਨੇ। ਸਪਾਇਰਲ ਦਾ ਮੀਨਸ ਹੁੰਦਾ ਇਸ ਤਰ੍ਹਾਂ ਕੁੰਡਲੀਦਾਰ, ਜਾਂ ਰੋਡ ਸ਼ੇਪ ਇਸ ਤਰ੍ਹਾਂ। ਠੀਕ ਹੈ, ਰੋਡ ਸ਼ੇਪ ਹੋ ਸਕਦੇ ਨੇ ਜਾਂ ਸਪਾਇਰਲ ਸ਼ੇਪ ਹੋ ਸਕਦੇ ਨੇ। ਠੀਕ ਹੈ, ਇਹ ਤੁਸੀਂ ਦੇਖ ਰਹੇ ਹੋ ਇਮੇਜ ਦੇ ਵਿੱਚ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਨੈਕਸਟ ਹੈਗਾ ਆਪਣੇ ਕੋਲ, ਨੈਕਸਟ ਹੈ ਆਪਣੇ ਕੋਲ ਫੰਜਾਈ। ਫੰਜਾਈ ਦੇ ਆਰ ਮੋਸਟਲੀ ਮਲਟੀ ਸੈਲੂਲਰ ਡਿਜ਼ੀਜ਼ ਕੋਜ਼ਿੰਗ ਮਾਈਕਰੋ ਆਰਗਨਿਜ਼ਮ। ਇਹ ਮਲਟੀ ਸੈਲੂਲਰ ਮੀਨਸ ਇੱਕ ਤੋਂ ਜ਼ਿਆਦਾ ਸੈਲਸ ਤੋਂ ਬਣੇ ਹੁੰਦੇ ਨੇ। ਬ੍ਰੈਡ ਮੋਲਡਸ ਆਰ ਕੋਮਨ ਇਗਜ਼ੈਂਪਲ ਆਫ ਫੰਜਾਈ। ਬ੍ਰੈਡ ਮੋਲਡਸ, ਜਿਹੜੀ ਬ੍ਰੈਡ ਦੇ ਉੱਤੇ ਫੰਗਸ ਲੱਗਦੇ, ਉਹ ਕੋਮਨ ਇਗਜ਼ੈਂਪਲ ਆ ਫੰਜਾਈ ਦੀ। ਨੈਕਸਟ ਹੈਗੇ ਨੇ ਪ੍ਰੋਟੋਜ਼ੋਆ। ਦੇ ਮੇਨਲੀ ਇੰਕਲੂਡ ਆਰਗਨਿਜ਼ਮ ਸੱਚ ਐਸ ਅਮੀਬਾ, ਪਲਾਜ਼ਮੋਡੀਅਮ। ਦੇ ਕੈਨ ਬੀ ਯੂਨੀਸੈਲੂਲਰ ਔਰ ਮਲਟੀ ਸੈਲੂਲਰ। ਇਹਨਾਂ ਨੇ ਨੈਕਸਟ ਪ੍ਰੋਟੋਜ਼ੋਆ ਹੈਗਾ, ਪ੍ਰੋਟੋਜ਼ੋਆ ਦੇ ਵਿੱਚ ਕਿਹੜੇ ਕਿਹੜੇ ਆਰਗਨਿਜ਼ਮ ਇੰਕਲੂਡ ਹੁੰਦੇ ਨੇ? ਅਮੀਬਾ ਅਤੇ ਪਲਾਜ਼ਮੋਡੀਅਮ ਇੰਕਲੂਡ ਹੁੰਦੇ ਨੇ, ਅਤੇ ਇਹ ਯੂਨੀਸੈਲੂਲਰ ਵੀ ਹੋ ਸਕਦੇ ਅਤੇ ਮਲਟੀ ਸੈਲੂਲਰ ਮੀਨਸ ਇਹ ਇੱਕ ਸੈੱਲ ਦੇ ਵੀ ਬਣੇ ਹੋ ਸਕਦੇ ਆ ਅਤੇ ਇੱਕ ਤੋਂ ਜ਼ਿਆਦਾ ਸੈੱਲਸ ਦੇ ਵੀ ਹੋ ਸਕਦੇ ਆ। ਨੈਕਸਟ ਹੈਗਾ ਵਾਇਰਸਿਸ। ਵਾਇਰਸਿਸ ਆਰ ਡਿਜ਼ੀਜ਼ ਕੋਜ਼ਿੰਗ ਮਾਈਕਰੋਬਸ ਦੈਟ ਰੀਪ੍ਰੋਡਿਊਸ ਓਨਲੀ ਇਨਸਾਈਡ ਦਾ ਹੋਸਟ ਔਰਗਨਿਜ਼ਮ। ਵਾਇਰਸਿਸ ਡਿਜ਼ੀਜ਼ ਪੈਦਾ ਕਰਨ ਵਾਲੇ, ਡਿਜ਼ੀਜ਼ ਪ੍ਰੋਡਿਊਸ ਕਰਨ ਵਾਲੇ ਮਾਈਕਰੋ ਔਰਗਨਿਜ਼ਮ ਹੁੰਦੇ ਆ, ਜਿਹੜੇ ਸਿਰਫ ਲਿਵਿੰਗ ਔਰਗਨਿਜ਼ਮ ਹੋਸਟ ਦੇ ਅੰਦਰ ਹੀ ਰੀਪ੍ਰੋਡਿਊਸ ਕਰ ਸਕਦੇ ਹਨ, ਉਹਨਾਂ ਦੇ ਅੰਦਰ ਹੀ ਮਲਟੀਪਲਾਈ ਕਰ ਸਕਦੇ ਆ। ਨੈਕਸਟ ਹੈ ਆਪਣੇ ਕੋਲ ਐਲਗੀ। ਦੇ ਇੰਕਲੂਡ ਮਲਟੀ ਸੈਲੂਲਰ ਇਨ ਐਲਗੀ ਜਿਹੜੀ ਹੁੰਦੀ ਹੈ ਇੱਕ ਤੋਂ ਜ਼ਿਆਦਾ ਸੈਲਸ ਦੀ ਬਣੀ ਹੁੰਦੀ ਹੈ। ਫੋਟੋਸਿੰਥੈਟਿਕ ਮੀਨਸ ਆਪਣਾ ਫੂਡ ਹੀ ਆਪ ਬਣਾ ਸਕਦੀ ਆ। ਠੀਕ ਹੈ, ਇਹ ਫੋਟੋਸਿੰਥੈਟਿਕ ਔਰਗਨਿਜ਼ਮ ਹੁੰਦੇ, ਮੀਨਸ ਇਹ ਆਪਣਾ ਫੂਡ ਆਪ ਬਣਾ ਸਕਦੇ। ਇਗਜ਼ੈਂਪਲ ਨੇ ਇਹਨਾਂ ਦੀਆਂ ਸਪਾਇਰੋਗਾਇਰਾ ਐਂਡ ਕਲਮਾਈਡੋਮਨਾਸ, ਇਹਨਾਂ ਦੀ ਇਗਜ਼ੈਂਪਲਸ ਨੇ। ਸਪਾਇਰੋਗਾਇਰਾ ਇੱਕ ਫਿਲਾਮੈਂਟਸ ਐਲਗੀ ਹੁੰਦੀ ਹੈ ਐਂਡ ਕਲਮਾਈਡੋਮਨਾਸ ਜਿਹੜੀ ਸਿੰਗਲ ਸੈਲਡ ਐਲਗੀ ਹੁੰਦੀ ਹੈ। ਮੈਂ ਹੁਣ ਇਹ ਡਾਇਗਰਾਮ ਦੇ ਵਿੱਚ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਸਪਾਇਰੋਗਾਇਰਾ ਦੀ ਜਿਹੜੀ ਸਟਰਕਚਰ ਉਹ ਕਿਸ ਤਰ੍ਹਾਂ ਦੀ ਹੁੰਦੀ ਹੈ। ਓਕੇ, ਆਪਾਂ ਦੇਖਦੇ ਹਾਂ ਇਸ ਡਾਇਗਰਾਮ ਦੇ ਵਿੱਚ ਕਿ ਜਿਹੜੀ ਸਪਾਇਰੋਗਾਇਰਾ ਹੁੰਦੀ ਹੈ ਇਸ ਤਰ੍ਹਾਂ ਇੱਕ ਫਿਲਾਮੈਂਟਸ ਐਲਗੀ ਹੁੰਦੀ ਹੈ, ਇੱਕ ਫਿਲਾਮੈਂਟ ਵਾਂਗ ਹੁੰਦੀ ਹੈ ਇਸ ਤਰ੍ਹਾਂ। ਠੀਕ ਹੈ, ਇੱਕ ਫਿਲਾਮੈਂਟਸ ਐਲਗੀ ਹੁੰਦੀ ਹੈ ਲਾਈਕ ਦਿਸ, ਅਤੇ ਜਿਹੜਾ ਕਲਮਾਈਡੋਮਨਾਸ ਹੁੰਦਾ ਉਹ ਸਿੰਗਲ ਸੈਲਡ ਹੁੰਦਾ ਇਸ ਤਰ੍ਹਾਂ। ਇੱਕ ਇਹ ਇਸ ਤਰ੍ਹਾਂ ਹੁੰਦਾ ਜਿਹੜਾ ਕਲਮਾਈਡੋਮਨਾਸ ਹੁੰਦਾ, ਇਸ ਤਰ੍ਹਾਂ ਕਲਮਾਈਡੋਮਨਾਸ ਹੁੰਦਾ। ਇਹ ਕਲਮਾਈਡੋਮਨਾਸ ਹੈ, ਇਹ ਹੈਗੀ ਆਪਣੇ ਕੋਲ ਸਪਾਇਰੋਗਾਇਰਾ। ਠੀਕ ਹੈ, ਤਾਂ ਆਪਾਂ ਦੇਖ ਸਕਦੇ ਹਾਂ ਕਿ ਸਪਾਇਰੋਗਾਇਰਾ ਜਿਹੜੀ ਹੈ ਇਹ ਹੈਗੀ ਆ ਫਿਲਾਮੈਂਟਸ ਐਲਗੀ, ਅਤੇ ਜਿਹੜਾ ਕਲਮਾਈਡੋਮਨਾਸ ਹੈ ਉਹ ਸਿੰਗਲ ਸੈਲਡ ਹੁੰਦਾ। ਓਕੇ, ਨੈਕਸਟ ਆਪਣੇ ਕੋਲ ਕੁਸ਼ਚਨ 6 ਦਾ, ਨੇਮ ਦਾ ਮਾਈਕਰੋ ਆਰਗਨਿਜ਼ਮ ਵਿਚ ਕੈਨ ਫਿਕਸ ਐਟਮੋਸਫੇਰਿਕ ਨਾਈਟ੍ਰੋਜਨ ਇਨ ਸੋਇਲ। ਉਹਨਾਂ ਦੇ ਨਾਂ ਦੱਸੋ ਆਰਗਨਿਜ਼ਮ ਦੇ ਜਿਹੜੇ ਕਿ ਨਾਈਟ੍ਰੋਜਨ ਨੂੰ ਫਿਕਸ ਕਰ ਸਕਦੇ। ਆਪਾਂ ਨੂੰ ਪਤਾ ਹੀ ਹੈ ਕਿ ਇੱਕ ਬਲੂ ਗ੍ਰੀਨ ਐਲਗੀ ਅਤੇ ਇੱਕ ਰਾਈਜ਼ੋਬੀਅਮ ਹੈ। ਓਕੇ, ਬੈਕਟੀਰੀਆ ਸੱਚ ਐਸ ਰਾਈਜ਼ੋਬੀਅਮ ਐਂਡ ਸਰਟਨ ਬਲੂ ਗ੍ਰੀਨ ਐਲਗੀ ਪ੍ਰੈਜੈਂਟ ਇਨ ਦ ਸੋਇਲ ਕੈਨ ਫਿਕਸ ਐਟਮੋਸਫੇਰਿਕ ਨਾਈਟ੍ਰੋਜਨ ਐਂਡ ਕਨਵਰਟ ਇਟ ਇਨਟੂ ਯੂਜ਼ੇਬਲ
ਨਾਈਟ੍ਰੋਜਨਸ ਕੰਪਾਊਂਡ, ਆਪਾਂ ਨੂੰ ਪਤਾ ਹੈ ਕਿ ਰਾਈਜ਼ੋਬੀਅਮ ਅਤੇ ਸਰਟਨ ਕੁਝ ਬਲੂ ਗ੍ਰੀਨ ਐਲਗੀਜ਼ ਨੇ ਉਹ ਸੋਇਲ ਦੇ ਵਿੱਚ ਹੁੰਦੀਆਂ ਨੇ ਅਤੇ ਉਹ ਨਾਈਟ੍ਰੋਜਨ ਨੂੰ ਐਟਮੋਸਫੇਅਰ ਦੀ ਨਾਈਟ੍ਰੋਜਨ ਨੂੰ ਫਿਕਸ ਕਰ ਸਕਦੇ ਨੇ, ਯੂਜ਼ੇਬਲ ਨਾਈਟ੍ਰੋਜਨ ਕੰਪਾਊਂਡਸ, ਮੀਨਸ ਇਹੋ ਜਿਹੇ ਨਾਈਟ੍ਰੋਜਨ ਨੂੰ ਕੰਪਾਊਂਡਸ ਕਨਵਰਟ ਕਰ ਸਕਦੇ ਨੇ ਜਿਨ੍ਹਾਂ ਨੂੰ ਪਲਾਂਟਸ ਫਰਦਰ ਯੂਜ਼ ਕਰ ਸਕਦੇ ਨੇ। ਦੀਸ ਨਾਈਟ੍ਰੋਜਨਸ ਕੰਪਾਊਂਡਸ ਕੈਨ ਬੀ ਈਜ਼ਲੀ ਯੂਟੀਲਾਈਜ਼ਡ ਬਾਈ ਪਲਾਂਟਸ ਫੋਰ ਸਿੰਥੇਸਿਸ ਆਫ ਪਲਾਂਟ ਪ੍ਰੋਟੀਨ ਐਂਡ ਅਦਰ ਕੰਪਾਊਂਡਸ। ਇਹ ਜਿਹੜੇ ਨਾਈਟ੍ਰੋਜਨਸ ਕੰਪਾਊਂਡਸ ਹੁੰਦੇ ਨੇ ਇਹ ਈਜ਼ਲੀ ਪਲਾਂਟਸ ਲੈ ਲੈਂਦੇ ਨੇ, ਕਿਉਂ ਲੈ ਲੈਂਦੇ ਨੇ, ਤਾਂ ਜੋ ਉਹ ਆਪਣਾ ਪ੍ਰੋਟੀਨ ਬਣਾ ਸਕਣ, ਠੀਕ ਹੈ, ਜਾਂ ਹੋਰ ਜਿਹੜੇ ਪ੍ਰੋਟੀਨ ਨਾਲ ਰਿਲੇਟਡ ਕੰਪਾਊਂਡ ਹੈ ਜਾਂ ਹੋਰ ਜਿਹੜੇ ਨਾਈਟ੍ਰੋਜਨ ਨਾਲ ਰਿਲੇਟਡ ਕੰਪਾਊਂਡਸ ਨੇ ਉਹ ਬਣਾ ਸਕਣ। ਨੈਕਸਟ ਕੁਸ਼ਚਨ ਹੈ ਆਪਣੇ ਕੋਲ, ਰਾਈਟ 10 ਲਾਈਨਸ ਔਨ ਦਾ ਯੂਜ਼ਫੁਲਨੈਸ ਆਫ ਦਾ ਮਾਈਕਰੋ ਆਰਗਨਿਜ਼ਮ ਇਨ ਅਵਰ ਲਾਈਫਸ, ਵੀ ਕੀ ਯੂਜ਼ਫੁਲ ਹੈਗੇ ਆ ਕਿ ਆਪਣੀ ਡੇਲੀ ਲਾਈਫ ਦੇ ਵਿੱਚ, ਰੋਜ਼ਾਨਾ ਜਿਹੜੀ ਲਾਈਫ ਆ ਉਹਦੇ ਵਿੱਚ ਮਾਈਕਰੋ ਆਰਗਨਿਜ਼ਮ ਦਾ ਕੀ ਯੂਜ਼ ਹੈ, ਠੀਕ ਆ, ਆਪਾਂ ਕਿੱਥੇ ਕਿੱਥੇ ਮਾਈਕਰੋ ਆਰਗਨਿਜ਼ਮ ਯੂਜ਼ ਕਰਦੇ। ਆਨਸਰ ਹੈ, ਮਾਈਕਰੋ ਆਰਗਨਿਜ਼ਮ ਆਰ ਟੂ ਸਮਾਲ ਟੂ ਬੀ ਸੀਨ ਥਰੂ ਨੈਕਿਡ ਆਈ, ਹਾਊ ਐਵਰ ਦੇ ਆਰ ਵਾਈਟਲ ਟੂ ਪਲਾਂਟਸ ਐਂਡ ਇਨਵਾਇਰਮੈਂਟ। ਜਿਹੜੇ ਮਾਈਕਰੋ ਆਰਗਨਿਜ਼ਮ ਨੇ ਬਹੁਤ ਜ਼ਿਆਦਾ ਛੋਟੇ ਹੁੰਦੇ ਕਿ ਆਪਾਂ ਨੇਕਿਡ ਆਈ ਦੇ ਨਾਲ ਨਹੀਂ ਦੇਖ ਸਕਦੇ, ਬਟ ਇਹਨਾਂ ਦਾ ਮੇਨ ਰੋਲ ਹੁੰਦਾ ਪਲਾਂਟਸ ਅਤੇ ਐਨੀਮਲ ਇਨਵਾਇਰਮੈਂਟ ਦੇ ਵਿੱਚ, ਠੀਕ ਹੈ, ਐਨੀਮਲਸ ਦੇ ਵਿੱਚ ਵੀ ਇਹ ਪਾਏ ਜਾਂਦੇ ਆ। ਇੰਪੋਰਟੈਂਸ ਕੀ ਆ ਮਾਈਕਰੋ ਆਰਗਨਿਜ਼ਮ ਦੀ, ਦੇ ਆਰ ਯੂਜ਼ਡ ਇਨ ਵਾਈਨ ਮੇਕਿੰਗ, ਵਾਈਨ ਮੀਨਸ ਸ਼ਰਾਬ ਬਣਾਉਣ ਲਈ, ਬੇਕਿੰਗ ਲਈ, ਠੀਕ ਹੈ, ਜਿਵੇਂ ਆਪਾਂ ਬ੍ਰੈਡ ਬਣਾਉਂਦੇ ਹਾਂ, ਪਿਕਲਿੰਗ ਲਈ, ਠੀਕ ਹੈ, ਕਈ ਜਿਹੜੇ ਆਪਾਂ ਅਚਾਰ ਯੂਜ਼ ਕਰਦੇ ਹਾਂ, ਪਿਕਲਸ ਯੂਜ਼ ਕਰਦੇ ਹਾਂ, ਉਹਨਾਂ 'ਚ ਵੀ ਮਾਈਕਰੋ ਆਰਗਨਿਜ਼ਮ ਯੂਜ਼ ਹੁੰਦੇ ਨੇ। ਐਂਡ ਫਰਦਰ ਐਂਡ ਅਦਰ ਫੂਡ ਮੇਕਿੰਗ ਪ੍ਰੋਸੈਸਿਸ ਅਤੇ ਹੋਰ ਫੂਡ ਬਣਾਉਣ ਵਾਲੇ ਪ੍ਰੋਸੈਸਿਸ 'ਚ ਵੀ ਇਹਨਾਂ ਨੂੰ ਯੂਜ਼ ਕਰਦੇ ਹਾਂ। ਅਲਕੋਹਲ ਫਰਮੈਂਟੇਸ਼ਨ ਬਾਈ ਈਸਟ ਇਜ਼ ਵਾਈਡਲੀ ਯੂਜ਼ ਇਨ ਦਾ ਪ੍ਰੈਪਰੇਸ਼ਨ ਆਫ ਵਾਈਨ ਐਂਡ ਬ੍ਰੈਡ। ਅਲਕੋਹਲਿਕ ਫਰਮੈਂਟੇਸ਼ਨ ਈਸਟ ਨੂੰ ਯੂਜ਼ ਕਰਦੇ ਹਾਂ ਤਾਂ ਜੋ ਆਪਾਂ ਬ੍ਰੈਡ ਬਣਾ ਸਕੀਏ ਅਤੇ ਵਾਈਨ ਬਣਾ ਸਕੀਏ। ਬੈਸਿਲਸ ਲੈਕਟੋਬੈਸਿਲਸ ਪ੍ਰਮੋਟ ਦਾ ਫਾਰਮੇਸ਼ਨ ਆਫ ਕਰਡ, ਅਤੇ ਆਪਾਂ ਨੂੰ ਪਤਾ ਜਿਹੜਾ ਲੈਕਟੋਬੈਸਿਲਸ ਹੁੰਦਾ ਉਹ ਕਰਡ ਦੇ ਨੂੰ ਬਣਾਉਣ ਦੇ ਵਿੱਚ, ਉਹਨਾਂ ਦੀ ਫਾਰਮੇਸ਼ਨ 'ਚ ਹੈਲਪ ਕਰਦਾ ਹੈ। ਮਾਈਕਰੋ ਆਰਗਨਿਜ਼ਮ ਆਰ ਯੂਜ ਟੂ ਰਿਡਿਊਸ ਪੋਲਿਊਸ਼ਨ, ਇਹ ਪੋਲਿਊਸ਼ਨ ਵੀ ਘਟਾਉਂਦੇ ਨੇ। ਫੋਰ ਐਗਜ਼ਾਮਪਲ, ਡੀਕੰਪੋਜ਼ਰ ਸੱਚ ਐਜ਼ ਬੈਕਟੀਰੀਆ ਐਂਡ ਫੰਜਾਈ ਬ੍ਰੇਕ ਡਾਊਨ ਡੈਡ ਬੋਡੀਜ਼ ਐਂਡ ਐਕਸਕ੍ਰੀਟਾ ਟੂ ਫੋਰਮ ਇਨਔਰਗੈਨਿਕ ਕੰਪਾਊਂਡਸ ਵਿਚ ਕੈਨ ਬੀ ਅਬਜ਼ੋਰਬਡ ਬਾਈ ਦਾ ਪਲਾਂਟਸ। ਇਹਨਾਂ ਨੇ ਕਿਹਾ ਹੈਗਾ ਕਿ ਜਿਹੜੇ ਮਾਈਕਰੋ ਆਰਗਨਿਜ਼ਮ ਹੁੰਦੇ ਉਹ ਪੋਲਿਊਸ਼ਨ ਘਟਾਉਂਦੇ ਨੇ। ਕਿਵੇਂ ਘਟਾਉਂਦੇ ਨੇ, ਆਪਾਂ ਨੂੰ ਪਤਾ ਕਿ ਜਦੋਂ ਵੇਸਟ ਹਿਊਮਨਸ ਦਾ ਵੇਸਟ ਜਾਂ ਐਨੀਮਲਸ ਐਕਸਕ੍ਰੀਟਾ ਹੁੰਦਾ ਅਤੇ ਐਨੀਮਲ ਅਤੇ ਪਲਾਂਟਸ ਦਾ ਜਿਹੜਾ ਵੇਸਟ ਹੁੰਦਾ, ਜਾਣੀ ਕਿ ਫਾਲਨ ਜਿਹੜੇ ਲੀਵਸ ਹੁੰਦੇ ਜਾਂ ਬ੍ਰਾਂਚਿਸ ਹੁੰਦੀਆਂ, ਠੀਕ ਹੈ, ਜਾਂ ਡੈਡ ਜਿਹੜੇ ਪਲਾਂਟਸ ਹੁੰਦੇ ਆ, ਉਹਨਾਂ ਨੂੰ ਡੀਕੰਪੋਜ਼ਰ ਜਿਹੜੇ ਹੈਗੇ ਆ ਉਹ ਨਿਊਟ੍ਰੀਐਂਟਸ ਕਨਵਰਟ ਕਰਕੇ ਸੋਇਲ ਦੇ ਵਿੱਚ ਫਰਦਰ ਐਡ ਕਰ ਦਿੰਦੇ ਆ, ਅਤੇ ਉਹ ਜਿਹੜੇ ਨਿਊਟ੍ਰੀਐਂਟਸ ਹੁੰਦੇ ਆ, ਇਨਔਰਗੈਨਿਕ ਨਿਊਟ੍ਰੀਐਂਟਸ ਹੁੰਦੇ ਆ, ਉਹਨਾਂ ਨੂੰ ਫਿਰ ਪਲਾਂਟਸ ਯੂਜ਼ ਕਰ ਲੈਂਦੇ ਆ ਅਤੇ ਆਪਦੀ ਗਰੋਥ ਕਰਦੇ ਆ। ਤਾਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਪੋਲਿਊਸ਼ਨ ਆ ਉਹਨੂੰ ਵੀ ਘਟਾਉਣ 'ਚ ਹੈਲਪ ਕਰਦੇ ਆ। ਦੇ ਆਰ ਯੂਜ਼ ਟੂ ਇਨਕਰੀਜ਼ ਦਾ ਸੋਇਲ ਫਰਟਿਲਿਟੀ ਬਾਈ ਫਿਕਸਿੰਗ ਦਾ ਐਟਮੋਸਫੇਰਿਕ ਨਾਈਟ੍ਰੋਜਨ ਵਿਦ ਦੀ ਹੈਲਪ ਆਫ ਬੈਕਟੀਰੀਆ ਰਾਈਜ਼ੋਬੀਅਮ ਐਂਡ ਅਦਰ ਬਲੂ ਗ੍ਰੀਨ ਐਲਗੀ। ਇਹਨਾਂ ਨੇ ਕੀ ਕਿਹਾ ਹੈਗਾ ਵੀ ਇਹ ਸੋਇਲ ਦੀ ਫਰਟਿਲਿਟੀ ਵੀ ਇਨਕਰੀਜ਼ ਕਰਦੇ ਆ, ਕਿਉਂਕਿ ਆਪਾਂ ਨੂੰ ਪਤਾ ਕਿ ਮਾਈਕਰੋ ਆਰਗਨਿਜ਼ਮ ਨਾਈਟ੍ਰੋਜਨ ਨੂੰ ਫਿਕਸ ਕਰਦੇ ਆ। ਜਿਵੇਂ ਰਾਈਜ਼ੋਬੀਅਮ ਬੈਕਟੀਰੀਆ ਨਾਈਟ੍ਰੋਜਨ ਨੂੰ ਫਿਕਸ ਕਰਦਾ ਤਾਂ ਉਹ ਨਾਈਟ੍ਰੋਜਨ ਨੂੰ ਸੋਇਲ ਦੇ ਵਿੱਚ ਐਡ ਕਰਦਾ, ਅਤੇ ਇਹਦੇ ਨਾਲ ਕੀ ਹੁੰਦਾ, ਨਾਈਟ੍ਰੋਜਨ ਸੋਇਲ ਆ ਜਿਹੜੀ ਨਾਈਟ੍ਰੋਜਨ ਰਿਚ ਹੋ ਜਾਂਦੀ ਹੈ ਅਤੇ ਉਹਦੀ ਫਰਟਿਲਿਟੀ ਇਨਕਰੀਜ਼ ਹੋ ਜਾਂਦੀ ਹੈ। ਐਂਡ ਸਮ ਬਲੂ ਗ੍ਰੀਨ ਐਲਗੀਜ਼ ਵੀ ਇਹੀ ਮਤਲਬ ਨਾਈਟ੍ਰੋਜਨ ਫਿਕਸ ਕਰਨ ਦਾ ਕੰਮ ਕਰਦੇ ਨੇ। ਮਾਈਕਰੋਬਸ ਆਲਸੋ ਪਲੇ ਐਨ ਇੰਪੋਰਟੈਂਟ ਰੋਲ ਇਨ ਦਾ ਪ੍ਰੈਪਰੇਸ਼ਨ ਆਫ ਮੈਡੀਸਿਨ। ਮੈਡੀਸਿਨ ਬਣਾਉਣ 'ਚ ਵੀ ਮਾਈਕਰੋ ਆਰਗਨਿਜ਼ਮ ਯੂਜ਼ ਹੁੰਦੇ ਨੇ। ਐਂਟੀਬਾਇਓਟਿਕਸ ਆਰ ਕੈਮੀਕਲ ਪ੍ਰੋਡਿਊਸ ਬਾਈ ਮਾਈਕਰੋ ਆਰਗਨਿਜ਼ਮ ਟੂ ਕਿਲ ਬੈਕਟੀਰੀਆ। ਸਟ੍ਰੈਪਟੋਮਾਈਸਿਨ ਫੋਰ ਐਗਜ਼ਾਮਪਲ ਇਜ਼ ਐਨ ਐਂਟੀਬਾਇਓਟਿਕ। ਮਾਈਕਰੋ ਆਰਗਨਿਜ਼ਮ ਤੋਂ ਵੀ ਬਹੁਤ ਸਾਰੀਆਂ ਆਪਾਂ ਮੈਡੀਸਿਨਸ ਯੂਜ਼ ਕਰਦੇ ਨੇ। ਆਪਾਂ ਨੂੰ ਪਤਾ ਕਿ ਜਿਹੜੀ ਐਂਟੀਬਾਇਓਟਿਕਸ ਨੇ ਆ ਉਹ ਆਪਾਂ ਮਾਈਕਰੋ ਆਰਗਨਿਜ਼ਮ ਤੋਂ ਹੀ ਲੈਂਦੇ ਹਾਂ, ਜਿਵੇਂ ਕਿ ਪੈਨੀਸਿਲਿਨ, ਠੀਕ ਹੈ, ਜਾਂ ਹੋਰ ਵੀ ਬਹੁਤ ਸਾਰੀਆਂ ਐਂਟੀਬਾਇਓਟਿਕਸ ਜਿਹੜੀ ਆਪਾਂ ਮਾਈਕਰੋ ਆਰਗਨਿਜ਼ਮ ਤੋਂ ਲੈਂਦੇ ਹਾਂ, ਜਿਵੇਂ ਕਿ ਸਟ੍ਰੈਪਟੋਮਾਈਸਿਨ। ਸਰਟੇਨ ਮਾਈਕਰੋਬਸ ਆਰ ਆਲਸੋ ਯੂਜ਼ਡ ਇਨ ਬਾਇਓਲੋਜੀਕਲ ਟ੍ਰੀਟਮੈਂਟ ਆਫ ਸੀਵੇਜ ਐਂਡ ਇੰਡਸਟਰੀਅਲ ਇਫਲੂਐਂਸ। ਬਹੁਤ ਸਾਰੇ ਮਾਈਕਰੋ ਆਰਗਨਿਜ਼ਮ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਬਾਇਓਲੋਜੀਕਲ ਟ੍ਰੀਟਮੈਂਟ, ਸੀਵੇਜ ਜਿਹੜਾ ਹੁੰਦਾ ਹੈਗਾ, ਵੇਸਟ, ਲਿਕੁਇਡ ਵੇਸਟ ਜਿਹੜਾ ਹੁੰਦਾ ਆਪਣੇ ਹਾਊਸਿਸ 'ਚੋਂ ਆਉਂਦਾ, ਉਹਨੂੰ ਵੀ ਟ੍ਰੀਟ ਕਰਨ ਲਈ ਆਪਾਂ ਬਹੁਤ ਸਾਰੇ ਮਾਈਕਰੋ ਆਰਗਨਿਜ਼ਮ ਯੂਜ਼ ਕਰਦੇ ਹਾਂ। ਓਕੇ, ਜਾਂ ਫਿਰ ਇੰਡਸਟਰੀਅਲ ਇਫਲੂਐਂਸ ਕਿਹੜਾ ਹੁੰਦਾ ਕਿ ਜਿਹੜਾ ਇੰਡਸਟਰੀਅਲ ਦਾ ਲਿਕੁਇਡ ਵੇਸਟ ਹੁੰਦਾ ਹੈਗਾ, ਉਹਨੂੰ ਵੀ ਸਹੀ ਤਰ੍ਹਾਂ ਟ੍ਰੀਟ ਕਰਨ ਲਈ, ਠੀਕ ਹੈ, ਉਹਦੇ 'ਚ ਵੀ ਆਪਾਂ ਮਾਈਕਰੋਬਸ ਨੂੰ ਯੂਜ਼ ਕਰਦੇ ਹਾਂ। ਨੈਕਸਟ ਕੁਸ਼ਚਨ ਹੈਗਾ, ਰਾਈਟ ਅ ਸ਼ੋਰਟ ਪੈਰਾਗ੍ਰਾਫ ਔਨ ਹਾਰਮਸ ਕੋਸਟ ਬਾਏ। ਪਹਿਲਾਂ ਆਪਾਂ ਯੂਜ਼ਫੁਲਨੈਸ ਪੜ੍ਹੇ ਸੀ, ਹੁਣ ਕੀ ਹਾਰਮਸ ਨੇ ਮਾਈਕਰੋ ਆਰਗਨਿਜ਼ਮ ਦੇ ਉਹਦੇ ਬਾਰੇ ਪੜ੍ਹਾਂਗੇ। ਹਾਰਮਫੁਲ ਇਫੈਕਟਸ ਕਿਹੜੇ ਕਿਹੜੇ ਨੇ? ਹਾਰਮਫੁਲ ਇਫੈਕਟਸ ਦੇ ਵਿੱਚ ਆਉਂਦੇ ਆ ਕਾਜ਼ਸ ਡਿਜ਼ੀਜ਼ ਇਨ ਐਨੀਮਲਸ। ਮਾਈਕਰੋ ਆਰਗਨਿਜ਼ਮ ਬਹੁਤ ਸਾਰੇ ਡਿਜ਼ੀਜ਼ ਹੁੰਦੇ ਨੇ ਐਨੀਮਲਸ 'ਚ। ਫੋਰ ਐਗਜ਼ਾਮਪਲ, ਇਨ ਹਿਊਮਨ ਬੈਕਟੀਰੀਆ ਕਾਜ਼ਸ ਡਿਜ਼ੀਜ਼ ਸੱਚ ਐਸ ਟਿਊਬਰਕਲੋਸਿਸ, ਕੋਲਰਾ। ਹਿਊਮਨਸ ਦੇ ਵਿੱਚ ਕਿਹੜੇ ਕਿਹੜੇ ਬੈਕਟੀਰੀਆ ਡਿਜ਼ੀਜ਼ ਕਰਦੇ ਨੇ? ਟੀ ਬੀ, ਟਿਊਬਰਕਲੋਸਿਸ, ਕੋਲਰਾ ਹੋ ਗਿਆ,
ਟਾਈਫਾਇਡ ਹੋ ਗਿਆ ਇਨ ਕੈਟਲ, ਕੈਟਲ ਦੇ ਵਿੱਚ ਕਿਹੜੇ ਡਿਜ਼ੀਜ਼ ਕਰਦੇ ਨੇ ਮਾਈਕਰੋ ਔਰਗਨਿਜ਼ਮ, ਫੂਡ ਐਂਡ ਮਾਊਥ ਡਿਜ਼ੀਜ਼ ਇਜ਼ ਕੋਜ਼ਡ ਬਾਈ ਅ ਵਾਇਰਸ, ਵਾਇਰਸ ਕਰਕੇ ਹੁੰਦਾ। ਆਲਸੋ ਸੈਵਰਲ ਮਾਈਕਰੋਬਸ ਕੋਜ਼ਸ ਡਿਜ਼ੀਜ਼ ਇਨ ਪਲਾਂਟਸ, ਬਹੁਤ ਸਾਰੇ ਇਹੋ ਜਿਹੇ ਵੀ ਮਾਈਕਰੋਬਸ ਨੇ ਜਿਹੜੇ ਪਲਾਂਟਸ ਦੇ ਵਿੱਚ ਵੀ ਡਿਜ਼ੀਜ਼ ਕਰਦੇ ਨੇ। ਫੋਰ ਇਗਜ਼ਾਮਪਲ ਦਾ ਪ੍ਰੋਡਕਟੀਵਿਟੀ ਆਫ ਵੀਟ, ਔਰੇਂਜ, ਐਪਲ ਐਟਸੈਕਟਰਾ ਇਜ਼ ਰਿਡਿਊਸ ਡਿਊ ਟੂ ਮਾਈਕਰੋਬੀਅਲ ਡਿਜ਼ੀਜ਼ ਇਨ ਪਲਾਂਟਸ। ਕਹਿੰਦੇ ਵੀ ਜਿਹੜੇ ਫਰੂਟ ਪ੍ਰੋਡਿਊਸ ਕਰਨ ਵਾਲੇ ਪਲਾਂਟਸ ਨੇ ਜਿਵੇਂ, ਅਤੇ ਸੀਡ ਪ੍ਰੋਡਿਊਸ ਕਰਨ ਵਾਲੇ ਪਲਾਂਟਸ 'ਤੇ ਜਦੋਂ ਮਾਈਕਰੋ ਔਰਗਨਿਜ਼ਮ ਅਟੈਕ ਕਰਦੇ ਆ, ਠੀਕ ਹੈ, ਉਹਨਾਂ ਨੂੰ ਖਾਣਾ ਸ਼ੁਰੂ ਕਰਦੇ ਆ, ਡੈਮੇਜ ਕਰਨਾ ਸ਼ੁਰੂ ਕਰਦੇ ਆ, ਇਸ ਕਰਕੇ ਉਹਨਾਂ ਦੀ ਪ੍ਰੋਡਕਟੀਵਿਟੀ ਡਿਕਰੀਜ਼ ਹੋ ਜਾਂਦੀ ਹੈ। ਫੋਰ ਇਗਜ਼ਾਮਪਲ ਜੇ ਵੀਟ ਨੂੰ ਰਸਟ ਡਿਜ਼ੀਜ਼ ਹੋ ਗਿਆ, ਇੱਕ ਮਾਈਕਰੋ ਔਰਗਨਿਜ਼ਮ ਨਾਲ ਹੋਣ ਵਾਲੇ ਡਿਜ਼ੀਜ਼ ਹੁੰਦਾ, ਉਹ ਜੋ ਡਿਜ਼ੀਜ਼ ਵੀਟ ਨੂੰ ਹੋ ਗਿਆ ਤਾਂ ਉਹ ਵੀਟ ਨੂੰ ਫਰਦਰ ਹਿਊਮਨਸ ਨਹੀਂ ਖਾ ਸਕਦੇ ਅਤੇ ਉਹ ਪਲਾਂਟ ਵੀ ਜ਼ਿਆਦਾ ਵੀਟ ਪ੍ਰੋਡਿਊਸ ਨਹੀਂ ਕਰ ਸਕਦਾ। ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਵੀ ਉਹ ਪਲਾਂਟਸ ਦੀ ਪ੍ਰੋਡਕਟੀਵਿਟੀ ਵੀ ਡਿਕਰੀਜ਼ ਹੁੰਦੀ ਹੈ, ਠੀਕ ਹੈ। ਦਿਸ ਇਹਨਾਂ ਨੇ ਹੋਰ ਵੀ ਕਿਹਾ ਹੈਗਾ, ਸਰਟਨ ਮਾਈਕਰੋ ਔਰਗਨਿਜ਼ਮ ਔਨ ਐਂਟਰਿੰਗ ਇਨ ਅਵਰ ਬੋਡੀ ਪ੍ਰੋਡਿਊਸ ਟੋਕਸਿਨ ਸਬਸਟਾਂਸ, ਕੁਝ ਇਹੋ ਜਿਹੇ ਮਾਈਕਰੋ ਔਰਗਨਿਜ਼ਮ ਜਿਹੜੇ ਆਪਣੀ ਬੋਡੀ 'ਚ ਅੰਦਰ ਆ ਜਾਂਦੇ, ਉਹ ਟੋਕਸਿਨ ਸਬਸਟਾਂਸ ਪ੍ਰੋਡਿਊਸ ਕਰਦੇ ਨੇ, ਜ਼ਹਿਰੀਲੇ ਸਬਸਟਾਂਸ ਪ੍ਰੋਡਿਊਸ ਕਰਦੇ ਨੇ। ਦਿਸ ਲੀਡਸ ਟੂ ਫੂਡ ਪੋਇਜ਼ਨਿੰਗ, ਇਹਦੇ ਨਾਲ ਫੂਡ ਪੋਇਜ਼ਨਿੰਗ ਵੀ ਹੋ ਜਾਂਦੀ ਹੈ। ਸਮ ਮਾਈਕਰੋ ਔਰਗਨਿਜ਼ਮ ਸੱਚ ਐਸ ਫੰਗਸ ਸਪੋਇਲ ਅਵਰ ਫੂਡ, ਫੰਗਸ ਆਪਣੇ ਫੂਡ ਨੂੰ ਸਪੋਇਲ ਕਰਦੀ ਹੈ, ਖਰਾਬ ਕਰਦੀ ਹੈ। ਫੋਰ ਇਗਜ਼ਾਮਪਲ ਬ੍ਰੈਡ ਵੈਨ ਲੈਫਟ ਅਨਯੂਜ਼ਡ ਅੰਡਰ ਮੋਇਸਟ ਕੰਡੀਸ਼ਨ ਗੈਟ ਸਪੋਇਲਡ ਬਾਈ ਫੰਗਸ, ਜਦੋਂ ਬ੍ਰੈਡ ਨੂੰ ਮੋਇਸਟ ਕੰਡੀਸ਼ਨ 'ਚ ਉਵੇਂ ਹੀ ਪਿਆ ਰਹਿਣ ਦਿੰਦੇ, ਆਪਾਂ ਕਵਰ ਨਹੀਂ ਕਰਕੇ ਰੱਖਦੇ ਤਾਂ ਉਹਦੇ 'ਤੇ ਫੰਗਸ ਲੱਗ ਜਾਂਦੀ ਹੈ ਅਤੇ ਉਹ ਬ੍ਰੈਡ ਜਿਹੜੀ ਖਾਣ ਯੋਗ ਨਹੀਂ ਰਹਿੰਦੀ, ਪ੍ਰੋਡਿਊਸਿੰਗ ਅ ਵਾਈਟ ਕੋਟਨ ਲਾਈਕ ਗਰੋਥ ਹੋਣ ਬ੍ਰੈਡ 'ਤੇ, ਜਿਹਦੇ ਕਰਕੇ ਹੁੰਦਾ ਕਿ ਬ੍ਰੈਡ 'ਤੇ ਵਾਈਟ ਕੋਟਨ ਲਾਈਕ ਕੋਟ ਜਾਂ ਕੋਟਿੰਗ ਜੀ ਹੋ ਜਾਂਦੀ ਹੈ ਅਤੇ ਉਹ ਬ੍ਰੈਡ ਦੇ ਉੱਤੇ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਹੈ, ਅਤੇ ਇਹਦਾ ਮਤਲਬ ਕਿ ਬ੍ਰੈਡ 'ਤੇ ਫੰਗਸ ਲੱਗ ਚੁੱਕੀ ਆ। ਨੈਕਸਟ ਆਉਂਦਾ, ਵਟ ਆਰ ਐਂਟੀਬਾਇਟਿਕਸ, ਵਟ ਪ੍ਰੀਕੋਸ਼ਨਸ ਮਸਟ ਬੀ ਟੇਕਨ ਵਾਇਲ ਟੇਕਿੰਗ ਐਂਟੀਬਾਇਟਿਕਸ, ਐਂਟੀਬਾਇਟਿਕਸ ਕੀ ਹੁੰਦੀਆਂ ਨੇ ਅਤੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਐਂਟੀਬਾਇਟਿਕਸ ਲੈਣ ਸਮੇਂ। ਆਂਸਰ ਹੈਗਾ, ਐਂਟੀਬਾਇਟਿਕਸ ਆਰ ਮੈਡੀਸਿਨ ਯੂਜ਼ਡ ਬਾਈ ਸਰਟਨ ਮਾਈਕਰੋ ਔਰਗਨਿਜ਼ਮ ਟੂ ਕਿਲ ਅਦਰ ਡਿਜ਼ੀਜ਼ ਕੋਜ਼ਿੰਗ ਮਾਈਕਰੋ ਔਰਗਨਿਜ਼ਮ। ਆਪਾਂ ਨੂੰ ਪਤਾ ਹੈ ਕਿ ਐਂਟੀਬਾਇਟਿਕਸ ਇਹੋ ਜਿਹੀਆਂ ਦਵਾਈਆਂ ਹੁੰਦੀਆਂ ਨੇ ਜਿਹੜੀ ਆਪਾਂ ਕੁਝ ਮਾਈਕਰੋ ਔਰਗਨਿਜ਼ਮ ਤੋਂ ਹੀ ਬਣਾਉਂਦੇ ਹਾਂ ਤਾਂ ਜੋ ਆਪਾਂ ਹਾਰਮਫੁਲ ਮਾਈਕਰੋ ਔਰਗਨਿਜ਼ਮ ਨੂੰ ਕਿਲ ਕਰ ਸਕੀਏ। ਦੀਜ਼ ਮੈਡੀਸਨਸ ਆਰ ਕੋਮਨਲੀ ਓਬਟੇਨ ਫਰੋਮ ਬੈਕਟੀਰੀਆ ਐਂਡ ਫੰਜਾਈ, ਅਤੇ ਇਹ ਮੈਡੀਸਨਸ ਨੂੰ ਆਪਾਂ ਬੈਕਟੀਰੀਆ ਤੋਂ ਫੰਜਾਈ ਤੋਂ ਹੀ ਲੈਂਦੇ। ਮੋਸਟਲੀ ਸਟ੍ਰੈਪਟੋਮਾਈਸਿਨ, ਟੈਟਰਾਸਾਈਕਲਿਨ, ਪੈਨੀਸਲਿਨ ਆਰ ਮੋਸਟ ਕੋਮਨ ਐਂਟੀਬਾਇਟਿਕਸ, ਇਹ ਮੋਸਟ ਕੋਮਨ ਐਂਟੀਬਾਇਟਿਕਸ ਨੇ। ਪ੍ਰੀਕੋਸ਼ਨਸ ਟੂ ਬੀ ਟੇਕਨ ਵਾਇਲ ਯੂਜ਼ਿੰਗ ਐਂਟੀਬਾਇਟਿਕਸ, ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਫਸਟ ਵਨ ਇਜ਼, ਐਂਟੀਬਾਇਟਿਕਸ ਸ਼ੁੱਡ ਬੀ ਟੇਕਨ ਅੰਡਰ ਦਾ ਸੁਪਰਵਿਜ਼ਨ ਆਫ ਅ ਵੈਲ ਕੁਆਲੀਫਾਈਡ ਡਾਕਟਰ, ਮੀਨਸ ਕਿ ਐਂਟੀਬਾਇਟਿਕਸ ਹਮੇਸ਼ਾ ਵੈਲ ਕੁਆਲੀਫਾਈਡ ਡਾਕਟਰ ਦੇ ਕਹਿਣ 'ਤੇ ਹੀ ਲੈਣੀਆਂ ਚਾਹੀਦੀਆਂ ਨੇ। ਸੈਕਿੰਡ, ਕੋਰਸ ਔਰ ਇਨਟੇਕ ਆਫ ਐਂਟੀਬਾਇਟਿਕਸ ਸ਼ੁੱਡ ਬੀ ਕੰਪਲੀਟਡ ਐਜ਼ ਪਰ ਦਾ ਪ੍ਰਿਸਕ੍ਰਿਪਸ਼ਨ ਗਿਵਨ ਬਾਈ ਦਾ ਡਾਕਟਰ, ਮੀਨਸ ਜਿੰਨੇ ਟਾਈਮ ਲਈ ਡਾਕਟਰ ਨੇ ਕਿਹਾ ਹੈਗਾ ਕੋਰਸ ਪੂਰਾ ਕਰਨ ਲਈ, ਮੀਨਸ ਹਫ਼ਤੇ ਲਈ ਕਿਹਾ ਹੈਗਾ, 2 ਹਫ਼ਤਿਆਂ ਲਈ, ਤਾਂ ਉਨੇ ਹਫ਼ਤਿਆਂ ਦੇ ਅਕੋਰਡਿੰਗ ਹੀ ਆਪਾਂ ਨੂੰ ਦਵਾਈ ਲੈਣੀ ਚਾਹੀਦੀ ਆ। ਐਂਟੀਬਾਇਟਿਕਸ ਸ਼ੁੱਡ ਬੀ ਟੇਕਨ ਇਨ ਦਾ ਰਾਈਟ ਅਮਾਊਂਟ ਐਂਡ ਐਟ ਦਾ ਰਾਈਟ ਟਾਈਮ, ਸਹੀ ਸਮੇਂ 'ਤੇ ਅਤੇ ਸਹੀ ਅਮਾਊਂਟ 'ਚ ਐਂਟੀਬਾਇਟਿਕ ਲੈਣੀ ਚਾਹੀਦੀ ਆ। ਅ ਰੋਂਗ ਡੋਜ਼ ਆਫ ਐਂਟੀਬਾਇਟਿਕਸ ਮੇਕ ਦਾ ਡਰੱਗ ਇਨਫੈਕਟਿਵ, ਜੇ ਆਪਾਂ ਰੋਂਗਲੀ ਆਪਾਂ ਆਪਣੀ ਮਰਜ਼ੀ ਦੇ ਨਾਲ ਵੱਧ ਘੱਟ ਅਮਾਊਂਟ 'ਚ ਲੈ ਲਾਂਗੇ ਤਾਂ ਇਹਦੇ ਨਾਲ ਐਂਟੀਬਾਇਟਿਕ ਜਿਹੜੀ ਡਰੱਗ ਹੈਗੀ ਉਹ ਆਪਣਾ ਅਸਰ ਨਹੀਂ ਕਰੇਗੀ। ਆਲਸੋ ਐਕਸੈਸਿਵ ਕੰਜ਼ਮਪਸ਼ਨ ਆਫ ਡਰੱਗਸ ਮੇ ਕਿਲ ਦਾ ਯੂਜ਼ਫੁਲ ਬੈਕਟੀਰੀਆ ਇਨ ਓਵਰ ਬੋਡੀ, ਜੇ ਆਪਾਂ ਜ਼ਿਆਦਾ ਐਂਟੀਬਾਇਟਿਕਸ ਲੈ ਲਾਂਗੇ ਤਾਂ ਉਹ ਆਪਣੀ ਬੋਡੀ ਦੇ ਵਿੱਚ ਜਿਹੜੇ ਯੂਜ਼ਫੁਲ ਬੈਕਟੀਰੀਆ ਉਹਨਾਂ ਨੂੰ ਵੀ ਕਿਲ ਕਰ ਦੇਗੀ। ਤਾਂ ਆਪਣਾ ਇਹ ਚੈਪਟਰ ਪੂਰਾ ਹੋ ਚੁੱਕਿਆ ਵਿਦ ਕੁਸ਼ਚਨ ਐਂਡ ਆਨਸਰ ਐਂਡ ਬੈਕ ਗ੍ਰਾਮਰ। ਨੈਕਸਟ ਆਪਾਂ ਥਰਡ ਚੈਪਟਰ, ਕੱਲ੍ਹ ਆਪਾਂ ਥਰਡ ਚੈਪਟਰ ਸ਼ੁਰੂ ਕਰਾਂਗੇ, ਅੱਜ ਲਈ ਇੰਨਾ ਹੀ। ਥੈਂਕ ਯੂ।